ਮਾਤਾ ਜਵਾਲਾ ਜੀ ਦੇ ਮੰਦਰ ਦੇ ਕੋਲ ਇੱਕ ਭਿਆਨਕ ਹਾਦਸਾ ਵਾਪਰਿਆ ਜਿੱਥੇ ਕਿ ਇੱਕ ਸ਼ਰਧਾਲੂਆਂ ਦੇ ਨਾਲ ਭਰਿਆ ਹੋਇਆ ਆਟੋ ਪਲਟ ਗਿਆ। ਹਾਲਾਂਕਿ ਗਨੀਮਤ ਰਹੀ ਹੈ ਕਿ ਇਸ ਦੇ ਵਿੱਚ ਕਿਸੇ ਵੀ ਸ਼ਰਧਾਲੂ ਦੀ ਜਾਨ ਨਹੀਂ ਗਈ, ਪਰ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਜ਼ਰੂਰ ਹੋ ਗਈ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਉਤਰਾਈ ਵਾਲੀ ਸੜਕ ਹੈ ਅਤੇ ਉੱਥੋਂ ਇੱਕ ਆਟੋ ਸ਼ਰਧਾਲੂਆਂ ਦੇ ਨਾਲ ਖਚਾ ਖਚ ਭਰਿਆ ਹੋਇਆ ਅਤੇ ਅਚਾਨਕ ਹੀ ਉਤਰਦੇ ਸਮੇਂ ਉਤਰਾਈ ਤੋਂ ਇਹ ਇੱਕ ਪਾਸੇ ਨੂੰ ਹੈ ਪਲਟੀ ਹੋ ਜਾਂਦਾ ਹੈ। ਹਾਲਾਂਕਿ ਇਸ ਦੇ ਵਿੱਚੋਂ ਕੁਝ ਸ਼ਰਧਾਲੂ ਬਾਹਰ ਨਿਕਲਦੇ ਨੇ ਤਾਂ ਇਹ ਆਟੋ ਸਿੱਧਾ ਹੁੰਦਾ, ਪਰ ਕਿਹਾ ਜਾ ਰਿਹਾ ਕਿ ਦੂਸਰੇ ਪਾਸੇ ਨੂੰ ਜਾ ਕੇ ਫਿਰ ਤੋਂ ਇਹ ਪਲਟੀ ਹੋਣ ਲੱਗਦਾ ਤਾਂ ਇਸ ਦੇ ਵਿੱਚ ਇੱਕ ਸ਼ਖਸ ਵੀ ਦਰੜਿਆ ਜਾਂਦਾ ਜਿਸ ਦੇ ਕਿ ਕਾਫ਼ੀ ਸੱਟਾਂ ਲੱਗੀਆਂ ਨੇ ਅਤੇ ਉਸਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਜਵਾਲਾ ਜੀ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਭਿਆਨਕ ਹਾਦਸਾ ਵਾਪਰਿਆ, ਸ਼ਰਧਾਲੂਆਂ ਦੇ ਨਾਲ ਭਰਿਆ ਹੋਇਆ ਆਟੋ ਪਲਟਦਾ ਪਲਟਦਾ ਬਚਿਆ। ਹਾਲਾਂਕਿ ਇੱਥੇ ਇਹ ਵੀ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਇਸ ਸੜਕ ਦੇ ਉੱਤੇ ਜੋ 3-ਪਹੀਆ ਵਾਹਨ ਨੇ ਜਾਂ ਫਿਰ 4-ਪਹੀਆ ਵਾਹਨ ਨੇ ਉਹਨਾਂ ਨੂੰ ਲਿਜਾਉਣ ਦੇ ਉੱਤੇ ਸਖ਼ਤ ਪਾਬੰਦੀ ਲੱਗੀ ਹੋਈ ਹੈ। ਕਿਹਾ ਜਾ ਰਿਹਾ ਕਿ ਕਰੀਬ 400 ਮੀਟਰ ਦੂਰੀ 'ਤੇ ਹੀ ਸ਼ਰਧਾਲੂਆਂ ਨੂੰ ਰੋਕ ਲਿਆ ਜਾਂਦਾ ਅਤੇ ਉੱਥੋਂ ਦੀ ਪੈਦਲ ਹੀ ਉਹਨਾਂ ਨੇ ਮੰਦਰ ਤੱਕ ਜਾਣਾ ਹੁੰਦਾ, ਪਰ ਕਿਤੇ ਨਾ ਕਿਤੇ ਜੋ ਆਟੋ ਚਾਲਕ ਨੇ ਉਹ ਨਿਯਮਾਂ ਨੂੰ ਛਿੱਕੇ ਟੰਗ ਰਹੇ ਨੇ, ਜੋ ਨਿਯਮ ਬਣਾਏ ਗਏ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਤੋੜਿਆ ਜਾ ਰਿਹਾ ਆਪਣੇ ਥੋੜੇ ਜਿਹੇ ਲਾਲਚ ਦੇ ਪਿੱਛੇ। ਤਾਂ ਕਈਆਂ ਦੀ ਜਾਨ ਨੂੰ ਇਹਨਾਂ ਨੇ ਹੁਣ ਮਾਤਾ ਜਵਾਲਾ ਜੀ ਦੇ ਮੰਦਰ ਦੇ ਕੋਲ ਇੱਕ ਭਿਆਨਕ ਹਾਦਸਾ ਵਾਪਰਿਆ ਜਿੱਥੇ ਕਿ ਇੱਕ ਸ਼ਰਧਾਲੂਆਂ ਦੇ ਨਾਲ ਭਰਿਆ ਹੋਇਆ ਆਟੋ ਪਲਟ ਗਿਆ। ਹਾਲਾਂਕਿ ਗਨੀਮਤ ਰਹੀ ਹੈ ਕਿ ਇਸ ਦੇ ਵਿੱਚ ਕਿਸੇ ਵੀ ਸ਼ਰਧਾਲੂ ਦੀ ਜਾਨ ਨਹੀਂ ਗਈ, ਪਰ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਜ਼ਰੂਰ ਹੋ ਗਈ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਉਤਰਾਈ ਵਾਲੀ ਸੜਕ ਹੈ ਅਤੇ ਉੱਥੋਂ ਇੱਕ ਆਟੋ ਸ਼ਰਧਾਲੂਆਂ ਦੇ ਨਾਲ ਖਚਾ ਖਚ ਭਰਿਆ ਹੋਇਆ ਅਤੇ ਅਚਾਨਕ ਹੀ ਉਤਰਦੇ ਸਮੇਂ ਉਤਰਾਈ ਤੋਂ ਇਹ ਇੱਕ ਪਾਸੇ ਨੂੰ ਹੈ ਪਲਟੀ ਹੋ ਜਾਂਦਾ। ਹਾਲਾਂਕਿ ਇਸ ਦੇ ਵਿੱਚੋਂ ਕੁਝ ਸ਼ਰਧਾਲੂ ਬਾਹਰ ਨਿਕਲਦੇ ਨੇ ਤਾਂ ਇਹ ਆਟੋ ਸਿੱਧਾ ਹੁੰਦਾ, ਪਰ ਕਿਹਾ ਜਾ ਰਿਹਾ ਕਿ ਦੂਸਰੇ ਪਾਸੇ ਨੂੰ ਜਾ ਕੇ ਫਿਰ ਤੋਂ ਇਹ ਪਲਟੀ ਹੋਣ ਲੱਗਦਾ ਤਾਂ ਇਸ ਦੇ ਵਿੱਚ ਇੱਕ ਸ਼ਖਸ ਵੀ ਦਰੜਿਆ ਜਾਂਦਾ ਜਿਸ ਦੇ ਕਿ ਕਾਫ਼ੀ ਸੱਟਾਂ ਲੱਗੀਆਂ ਨੇ ਅਤੇ ਉਸਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਜਵਾਲਾ ਜੀ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਭਿਆਨਕ ਹਾਦਸਾ ਵਾਪਰਿਆ, ਸ਼ਰਧਾਲੂਆਂ ਦੇ ਨਾਲ ਭਰਿਆ ਹੋਇਆ ਆਟੋ ਪਲਟਦਾ ਪਲਟਦਾ ਬਚਿਆ। ਹਾਲਾਂਕਿ ਇੱਥੇ ਇਹ ਵੀ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਇਸ ਸੜਕ ਦੇ ਉੱਤੇ ਜੋ 3-ਪਹੀਆ ਵਾਹਨ ਨੇ ਜਾਂ ਫਿਰ 4-ਪਹੀਆ ਵਾਹਨ ਨੇ ਉਹਨਾਂ ਨੂੰ ਲਿਜਾਉਣ ਦੇ ਉੱਤੇ ਸਖ਼ਤ ਪਾਬੰਦੀ ਲੱਗੀ ਹੋਈ ਹੈ। ਕਿਹਾ ਜਾ ਰਿਹਾ ਕਿ ਕਰੀਬ 400 ਮੀਟਰ ਦੂਰੀ 'ਤੇ ਹੀ ਸ਼ਰਧਾਲੂਆਂ ਨੂੰ ਰੋਕ ਲਿਆ ਜਾਂਦਾ ਅਤੇ ਉੱਥੋਂ ਦੀ ਪੈਦਲ ਹੀ ਉਹਨਾਂ ਨੇ ਮੰਦਰ ਤੱਕ ਜਾਣਾ ਹੁੰਦਾ, ਪਰ ਕਿਤੇ ਨਾ ਕਿਤੇ ਜੋ ਆਟੋ ਚਾਲਕ ਨੇ ਉਹ ਨਿਯਮਾਂ ਨੂੰ ਛਿੱਕੇ ਟੰਗ ਰਹੇ ਨੇ, ਜੋ ਨਿਯਮ ਬਣਾਏ ਗਏ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਤੋੜਿਆ ਜਾ ਰਿਹਾ ਆਪਣੇ ਥੋੜੇ ਜਿਹੇ ਲਾਲਚ ਦੇ ਪਿੱਛੇ। ਤਾਂ ਕਈਆਂ ਦੀ ਜਾਨ ਨੂੰ ਇਹਨਾਂ ਨੇ ਹੁਣ ਖਤਰੇ ਦੇ ਵਿੱਚ ਵੀ ਪਾਇਆ। ਮਾਤਾ ਜਵਾਲਾ ਜੀ ਦੇ ਮੰਦਰ ਦੇ ਕੋਲ ਇੱਕ ਭਿਆਨਕ ਹਾਦਸਾ ਵਾਪਰਿਆ ਜਿੱਥੇ ਕਿ ਇੱਕ ਸ਼ਰਧਾਲੂਆਂ ਦੇ ਨਾਲ ਭਰਿਆ ਹੋਇਆ ਆਟੋ ਪਲਟ ਗਿਆ। ਹਾਲਾਂਕਿ ਗਨੀਮਤ ਰਹੀ ਹੈ ਕਿ ਇਸ ਦੇ ਵਿੱਚ ਕਿਸੇ ਵੀ ਸ਼ਰਧਾਲੂ ਦੀ ਜਾਨ ਨਹੀਂ ਗਈ, ਪਰ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਜ਼ਰੂਰ ਹੋ ਗਈ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਉਤਰਾਈ ਵਾਲੀ ਸੜਕ ਹੈ ਅਤੇ ਉੱਥੋਂ ਇੱਕ ਆਟੋ ਸ਼ਰਧਾਲੂਆਂ ਦੇ ਨਾਲ ਖਚਾ ਖਚ ਭਰਿਆ ਹੋਇਆ ਅਤੇ ਅਚਾਨਕ ਹੀ ਉਤਰਦੇ ਸਮੇਂ ਉਤਰਾਈ ਤੋਂ ਇਹ ਇੱਕ ਪਾਸੇ ਨੂੰ ਹੈ ਪਲਟੀ ਹੋ ਜਾਂਦਾ। ਹਾਲਾਂਕਿ ਇਸ ਦੇ ਵਿੱਚੋਂ ਕੁਝ ਸ਼ਰਧਾਲੂ ਬਾਹਰ ਨਿਕਲਦੇ ਨੇ ਤਾਂ ਇਹ ਆਟੋ ਸਿੱਧਾ ਹੁੰਦਾ, ਪਰ ਕਿਹਾ ਜਾ ਰਿਹਾ ਕਿ ਦੂਸਰੇ ਪਾਸੇ ਨੂੰ ਜਾ ਕੇ ਫਿਰ ਤੋਂ ਇਹ ਪਲਟੀ ਹੋਣ ਲੱਗਦਾ ਤਾਂ ਇਸ ਦੇ ਵਿੱਚ ਇੱਕ ਸ਼ਖਸ ਵੀ ਦਰੜਿਆ ਜਾਂਦਾ ਜਿਸ ਦੇ ਕਿ ਕਾਫ਼ੀ ਸੱਟਾਂ ਲੱਗੀਆਂ ਨੇ ਅਤੇ ਉਸਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਜਵਾਲਾ ਜੀ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਭਿਆਨਕ
ਹਾਦਸਾ ਵਾਪਰਿਆ। ਸ਼ਰਧਾਲੂਆਂ ਦੇ ਨਾਲ ਭਰਿਆ ਹੋਇਆ ਆਟੋ ਪਲਟਦਾ ਪਲਟਦਾ ਬਚਿਆ। ਹਾਲਾਂਕਿ ਇੱਥੇ ਇਹ ਵੀ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਇਸ ਸੜਕ ਦੇ ਉੱਤੇ ਜੋ 3-ਪਹੀਆ ਵਾਹਨ ਨੇ ਜਾਂ ਫਿਰ 4-ਪਹੀਆ ਵਾਹਨ ਨੇ ਉਹਨਾਂ ਨੂੰ ਲਿਜਾਉਣ ਦੇ ਉੱਤੇ ਸਖ਼ਤ ਪਾਬੰਦੀ ਲੱਗੀ ਹੋਈ ਹੈ। ਕਿਹਾ ਜਾ ਰਿਹਾ ਕਿ ਕਰੀਬ 400 ਮੀਟਰ ਦੂਰੀ ਤੇ ਹੀ ਸ਼ਰਧਾਲੂਆਂ ਨੂੰ ਰੋਕ ਲਿਆ ਜਾਂਦਾ ਤੇ ਉੱਥੋਂ ਦੀ ਪੈਦਲ ਹੀ ਉਹਨਾਂ ਨੇ ਮੰਦਿਰ ਤੱਕ ਜਾਣਾ ਹੁੰਦਾ। ਪਰ ਕਿਤੇ ਨਾ ਕਿਤੇ ਜੋ ਆਟੋ ਚਾਲਕ ਨੇ ਉਹ ਨਿਯਮਾਂ ਨੂੰ ਛਿੱਕੇ ਟੰਗ ਰਹੇ ਨੇ, ਜੋ ਨਿਯਮ ਬਣਾਏ ਗਏ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਤੋੜਿਆ ਜਾ ਰਿਹਾ ਆਪਣੇ ਥੋੜੇ ਜਿਹੇ ਲਾਲਚ ਦੇ ਪਿੱਛੇ। ਤਾਂ ਕਈਆਂ ਦੀ ਜਾਨ ਨੂੰ ਇਹਨਾਂ ਨੇ ਹੁਣ ਖਤਰੇ ਦੇ ਵਿੱਚ ਵੀ ਪਾਇਆ।